यार कमाल करते हैं मैकडोनल्ड वाले ने यार, ये तो चीज़ें ही बड़ी दीतिया उन्होंने, तो और शाही पैक हुई हुई है। सफाई भी तो हैगी ना उन्होंने लो जी यार, इसे करके देगा। क्या बात है। लो जी है जे जादू की छड़ी, मैं देखो देखना देखो जो बंद निकला खाली रखे जी, ये छड़ी का कमाल है सारा। कभी बर्गर खाता है? हाँ खाता। हाँ जी बर्गर खाधे ने जो मिलते हैं साढ़े इतने, किस तरह लंबे जो होंगे ने उत्थे टिक्की ला दी थी, दाल की टिक्की होंगी उत्ते सलाद पाई कैचअप पाई तो अंडा पाया तो दूसरा पीस रख के बर्गर खाने। बर्गर खाधा तो नहीं बनता देखिए जी। नहीं सर नहीं खाता बर्गर, पहले तो मैं कभी नहीं खाधा, पर हूँ फिर भाई ने दावत दी थी तो इंशाल्लाह हूँ खा के तुम कि बर्गर खवाना है। डबल चीज बर्गर भी आ गए। डबल तो मराद के वो कोई कोई हैवी बर्गर है क्या कोई? अच्छा अच्छा, क्योंकि मेरे इलाके च खास करके वो जो चीज़ा नहीं मिलदियाँ उत्थे ते ना उत्थे ये चीज़ा चलदियाँ ने, साढ़ा एक दिहाती रिवाज है गया, असं अपने दिहात के हिसाब में चलना होंगे। अच्छा जी इन्हों का की करैक्टर विच किरदार है जी? कैचअप चटनी नाल तुसीं पा दित्ता ऐ नमक। लो जी ए की जे जादू की छड़ी, मैं देखो ए देखना देखो जो बंद निकला खाली रखे असी जी, ये छड़ी का कमाल है सारा। सारिया चीजा ए मिली ए पानी बोतल बोतल भी नाल दें चिप्स अच्छा जी ए बिच खीरा भी ए पिया है, ए कीमे वाली टिक्की है, ए की है पीला पीला ए वही चीज है सैड पर रख के लो जी रडार तो कर लिया मैं फिट ठीक है जी, तो यह मूह किधर न करना है? नहीं नहीं इधर न करके उधर किधर करना है। अच्छा जी ये नहाने लगे शैम्पू की यह पूड़ी मिलती है 3 रुपए की, ऐसे करके दुबाला भी ला दी। चलो बाहर खा लेने आंडा भी मिक्स किया हुआ, टिक्की बनाई हुई है, कैचअप वगैरह पाया हुआ सर ये वास्ते अच्छा टेस्ट है। पर मैं तुम्हें पहले कहा कि मेरे खाने के सारे तरीके ही अलग होंगे ने, हूँ मैं तुम दसा की वजह हूँ ए जो फड़ के बंदा आ करके खाएगा तो मूँह किड्डा वड्डा खोलना पेगा, तो इंज तो वैसे नहीं है खाधा जाना, ये खाधा जाएगा छुरी दे नाल, छुरी मिलेगी। बर्गर का नाँ तो बड़ा मशहूर सी, बर्गर तो छोटा जहा यह बर्गर तो अभी 5-7 खा जी हूँ तो साढ़ा फिर भी कुछ ना बने। फिर स्पाइसी तेज मिर्चा वाली स्पाइसी कहते हैं इंग्लिश, अभी ये सिपाही कहने पुलिस वाले। लो जी हूँ तरीका जरा देखना अलग स्टाइल, मेरे सारे तरीके अलग, सौन का तरीका अलग, जागन का अलग, रोटी खाने का अलग, चाह पीन का अलग। मैं सुबह उठ के सारे नालों पी पहले पीना ही चाह आप ही बना के ना, बर्गर हरी आ गए ने तो इन्हों निबड़ीए जी, मैं देखना जरा।
ਬੋਤਲ ਤਾਂ ਆਮ ਹੀ ਹੈਗੀ ਹੈ, ਇਹ ਤਾਂ ਅਸੀਂ ਇਸਤੇਮਾਲ ਕਰਦੇ ਰਹਿੰਦੇ ਹਾਂ। ਲਓ ਜੀ ਹੁਣ ਜਾਣੇ ਜੀ ਆਇਆ ਜੀ, ਦੋਵੇਂ ਮਿਕਸ ਕਰਤੀਆਂ, ਅੱਜ ਦੇਖੀ ਜਾਏਗੀ ਜੋ ਹੋਏਗਾ। ਕੁੱਲੀ ਤਾਂ ਕੱਖ ਨਾ ਰਵੇ, ਖਾਣਾ ਬਰਗਰ ਹੀ ਹੈ। ਦੇਖੋ ਬੜੇ ਪਿਆਰ ਨਾਲ ਇਹਨੂੰ ਫੜੋ, ਇਹ ਦੇਖੋ ਇਹਨੂੰ ਇੰਜ ਕੱਟ ਲਿਆ। ਹੁਣ ਦੇਖੋ ਜੀ ਇਹ ਹੋ ਗਏ ਇਹਦੇ ਦੋ ਹਿੱਸੇ, ਠੀਕ ਹੈ ਜੀ। ਇਹਦੇ ਵੀ ਦੇਖੋ ਜੀ ਨਿੱਕੇ ਨਿੱਕੇ ਟੋਟੇ, ਅਸੀਂ ਦੇਸੀ ਬੰਦੇ ਹਾਂ, ਦੇਸੀ ਤਰੀਕੇ ਨਾਲ ਰੋਟੀ ਖਾਂਦੇ ਹਾਂ। ਬਰਗਰ ਬੁਰਗਰ ਕੀ ਨਿੱਕੇ ਨਿੱਕੇ ਸਾਡੇ ਅੱਗੇ ਰੱਖਦੇ ਤੁਸੀਂ? ਓਹੋ ਬੜਾ ਜ਼ਾਇਕਾ ਆਇਆ ਜੀ। ਵੈਸੇ ਮੈਂ ਅੱਜ ਤੱਕ ਨਹੀਂ ਜੇ ਖਾਧਾ ਕਦੀ, ਅਤੇ ਜੇ ਤੁਸੀਂ ਖਾਂਦੇ ਹੋ ਨਾ ਤਾਂ ਨਾਲ ਇਹਦੇ ਦੁੱਧ ਵੀ ਪੀਆ ਕਰੋ, ਕਿਉਂਕਿ ਇਹ ਜਿਹੜਾ ਹੁੰਦਾ ਨਾ ਬੰਦ ਅੰਦਰ ਜਾ ਕੇ ਜਕੜ ਬੰਜੂ ਲਾ ਦਿੰਦਾ, ਜਕੜ ਬੰਜੂ ਸਮਝਦੇ ਹੋ, ਯਾਨੀ ਕਬਜ਼ ਕਰ ਦਿੰਦਾ। ਪਹਿਲੀਆਂ ਚੀਜ਼ਾਂ ਮੈਂ ਤੁਹਾਨੂੰ ਦੱਸੀਆਂ ਨੇ ਕੁਝ ਹੋਰ, ਉਹਨਾਂ ਦੇ 'ਚ ਦੱਸਾਂਗਾ ਕੁਝ ਹੋਰ। ਇਹਨੂੰ ਹੁਣ ਕੱਟਣਾ ਕੁੱਟਣਾ ਤਾਂ ਨਹੀਂ ਕਿ ਇਸ ਤਰ੍ਹਾਂ ਹੀ ਖਾ ਜਾਣਾ? ਇਸ ਤਰ੍ਹਾਂ ਮਾਰੋ ਤਾਂ ਛੋਟੀ ਜਿਹੀ ਚੀਜ਼ ਹੈ, ਲੇਕਿਨ ਹੈ ਮਜ਼ੇਦਾਰ ਹੈ ਜੀ। ਜੀ ਇਹ ਵੀ ਠੀਕ ਹੈ ਸਰ, ਨਾਲ ਜ਼ੈਕਾ ਦਾ ਟੇਸਟ ਹੁੰਦਾ ਹੁੰਦਾ ਹੈ, ਇਹਦਾ ਕੋਈ ਅਲੱਗ ਆਪਣਾ ਜ਼ੈਕਾ ਹੈ, ਬਲਕਿ ਜ਼ੈਕਾ ਅਲੱਗ ਜ਼ੈਕਾ ਹੈਗਾ, ਅਤੇ ਨਾਲ ਨਾਲ ਜਦੋਂ ਸਹੀ ਜ਼ੈਕਾ ਲੱਗ ਰਿਹਾ ਹੁੰਦਾ ਇਹਦੇ ਵਾਸਤੇ ਯੂਜ਼ ਕਰਦੇ ਨਹੀਂ। ਜਿੱਡਾ ਇਹਦਾ ਨਾਂ ਸੀ ਉੱਡਾ ਮਜ਼ੇਦਾਰ ਨਹੀਂ, ਜ਼ੈਕਾ ਨਹੀਂ ਹੈ ਸਹੀ। ਇਹਦੇ 'ਚ ਚੀਜ਼ ਜਿਹੜੀ ਤੁਸੀਂ ਪਾਈ ਹੈ ਉਹਦਾ ਜ਼ੈਕਾ ਨਹੀਂ ਆ ਰਿਹਾ, ਮੈਂ ਥੋੜ੍ਹੀ ਜਿਹੀ ਅਲੈਦਾ ਚੱਕ ਕੇ ਦੇਖਣਾ। ਇਹ ਬੜੀ ਬਕ ਬਕੀ ਜੀ, ਬੁਰਾ ਨਾ ਬਣਾਉਣਾ ਮੇਰੀ ਗੱਲ ਦਾ, ਇਹ ਇਕੱਲੀ ਨਹੀਂ ਖਾਧੀ ਜਾ ਸਕਦੀ। ਓਹੋ ਹੋ ਕਮਾ ਦੇਗੀ ਬੰਦੇ ਨੂੰ। ਇਹ ਨਾਲ ਰੱਖਿਆ ਉਹਨਾਂ ਨੇ, ਜੇ ਤੁਹਾਡੀ ਖਾ ਕੇ ਤਬੀਅਤ ਖਰਾਬ ਹੋਵੇ ਨਾ ਫਿਰ ਇਹਦਾ ਫੱਕਾ ਮਾਰ ਲਓ। ਰੋਟੀ ਦਾ ਮੁਕਾਬਲਾ ਸਰ ਜੀ, ਉਹ ਰੋਟੀ ਉਹ ਕੋਈ ਚੀਜ਼ ਨਹੀਂ, ਸਭ ਤੋਂ ਵੱਡਾ ਸਰ ਦੁਨੀਆ ਨਸ਼ੇ ਹੀ ਰੋਟੀ ਹੈਗੀ ਹੈ, ਰੋਟੀ ਇਲਾਵਾ ਸਭ ਨਸ਼ੇ ਥੱਲੇ ਨੇ। ਰੋਟੀ ਕਿ ਰੱਬ ਨੇ ਇੱਕ ਐਸਾ ਉਹਦੇ ਜੀ ਕੁਵਤ ਪੈਦਾ ਕੀਤੀ ਕਿ ਰੋਟੀ ਦੀ ਜਹਾਨ ਜਹਾਨ ਹੀ ਗਿਆ। ਇਹ ਤਾਂ ਹੁਣ ਟੰਬਦੇ ਲਿਖੀ ਜਾਂਦੇ ਬਈ ਖਾ ਦਿੱਤਾ, ਆਸਲਾ ਕਰ ਦਿੱਤਾ। ਯਾਰ ਕਮਾਲ ਕਰਤੀ ਮੈਕਡੋਨਲ ਵਾਲਿਆਂ ਨੇ ਯਾਰ, ਇਹ ਤਾਂ ਚੀਜ਼ਾਂ ਹੀ ਬੜੀਆਂ ਦਿੱਤੀਆਂ ਉਹਨਾਂ ਨੇ, ਤਾਂ ਹਰ ਸ਼ਾਹੀ ਪੈਕ ਹੋਈ ਹੋਈ ਹੈ, ਸਫਾਈ ਵੀ ਤਾਂ ਹੈਗੀ ਨਾ ਉਹਨਾਂ ਦੀ। ਲਓ ਜੀ ਯਾਰ ਇਸੇ ਕਰਕੇ ਦੇ ਦਿਓ। ਕਿਆ ਬਾਤ ਹੈ, ਇਸ ਤਰ੍ਹਾਂ ਕਰਕੇ ਪੀਣੀ ਦੱਸ ਦੇਣਾ, ਮੈਨੂੰ ਨਹੀਂ ਪਤਾ ਹੈਗਾ। ਹੁਣ ਇਹ ਦੇਖੋ ਚਿਪਸ ਜਿਹੜੀ ਹੈ ਨਾ, ਇਹ ਚਿਪਸ ਇਹ ਤੁਸੀਂ ਖਾ ਕੇ ਉੱਤੋਂ ਇਹ ਠੰਡਾ ਪੀ ਲਓਗੇ ਤੁਹਾਡਾ ਗਲਾ ਖਰਾਬ ਹੋਈ ਹੈਗਾ ਅਤੇ ਖੰਘ ਲੱਗ ਜਾਏਗੀ। ਲੇਕਿਨ ਸਰ ਇਹਨਾਂ ਨੂੰ ਖਾਸ ਕੇ ਸਾਡੇ ਤਰਜੀਹ ਨਹੀਂ ਦਿੱਤੀ ਜਾਂਦੀ, ਉਹ ਜ਼ਿਆਦਾ ਰੋਟੀ ਵਗੈਰਾ ਇਸਤੇਮਾਲ ਕਰਦੇ ਨੇ, ਇਹ ਚੀਜ਼ਾਂ ਨੂੰ ਤਰਜੀਹ ਨਹੀਂ ਹੁੰਦੀ। ਹੁਣ ਲੰਘਿਆ ਜੇ ਪਹਿਲੇ ਡੱਕਾ ਲੱਗ ਗਿਆ ਸੀ। ਅੱਛਾ ਅੱਛਾ, ਮੈਂ ਤਾਂ ਤਾਜ਼ੀ ਮਸ਼ੀਨੀ ਬੋਤਲ ਸਾਡੇ ਖੁੱਲੀਆਂ ਨੇ ਜਿਹੜੀਆਂ ਮਿਲਦੀਆਂ ਉਹ ਨਹੀਂ, ਗਲਾਸ ਭਰ ਦਿੰਦੇ ਨੇ ਫਿਰ ਤਾਂ ਢੱਕਣ ਲਾ ਤਿਆ ਐ ਪੈਪ ਨਾਲ ਦੇ ਤੇ। ਜ਼ੈਕਾ ਜੀ ਇਹਦੇ 'ਚੋਂ ਆ ਰਿਹਾ ਜੀ ਵੱਡੇ ਗੋਸ਼ਤ ਦਾ,
ਇਹ ਜਿਹੜਾ ਉੱਤੇ ਬੰਦ ਲੱਗਿਆ ਨਾ ਜੀ, ਅਸੀਂ ਇਹਨੂੰ ਕਹਿੰਦੇ ਹਾਂ ਬੰਦ, ਯਾਨੀ ਕਿ ਸਾਰੀਆਂ ਚੀਜ਼ਾਂ ਹੀ ਬੰਦ। ਹੁਣ ਅੱਜ ਮੈਨੂੰ ਇਹ ਨਹੀਂ ਸੀ ਪਤਾ ਕਿ ਮੈਂ ਬਰਗਰ ਖਾਵਾਂਗਾ ਜਾਂ ਚੀਜ਼ ਖਾਵਾਂਗਾ ਜਾਂ ਬੋਤਲ ਪੀਵਾਂਗਾ, ਮੇਰੇ ਇਲਮ 'ਚ ਨਹੀਂ ਸੀ, ਅੱਲਾਹ ਪਾਕ ਦੇ ਇਲਮ 'ਚ। ਮੈਂ ਖਾਵਾਂ ਤੁਸੀਂ ਠੰਡਾ ਹੋ ਰਿਹਾ, ਇਹਦਾ ਕੋਈ ਟੇਸਟ ਯਾਰ ਮੈਨੂੰ ਸਹੀ ਨਹੀਂ ਲੱਗਣ ਡਿਆ। ਇਸ ਤਰ੍ਹਾਂ ਦੇ ਲੋਕ ਖਾਣਾ ਖਾਂਦੇ ਨੇ, ਉਹ ਸ਼ਹਿਰਾਂ 'ਚ ਇਹੀ ਖਾਂਦੇ ਨੇ, ਫਿਰ ਸ਼ਹਿਰਾਂ ਵਾਲਿਆਂ ਨੇ ਤਾਂ ਖਾਣਾ ਹੀ ਖਾਣਾ। ਪਰ ਅੰਗਰੇਜ਼ ਬੜਾ ਪੜ੍ਹੇ ਲਿਖੇ, ਉਹ ਕਿਸੇ ਅੱਛਾਈ ਤੋਂ ਹੀ ਖਾ ਲਿਆ ਉਹਨਾਂ ਨੂੰ, ਉਹਨਾਂ ਦੇ ਕੀ ਫਾਇਦੇ ਨੇ? ਅੰਗਰੇਜ਼ਾਂ ਨੂੰ ਜ਼ਿਆਦਾ ਪਤਾ।